ਹੈਲੋ एवरीवन ਵੈਲਕਮ ਟੂ ਸ਼੍ਰੀ ਸ਼ੌਕਤ ਸਟੱਡੀ ਬਿਕਮਸ ਈਜ਼ੀਅਰ। ਤਾਂ ਨਵਾਂ ਨੋਟੀਫਿਕੇਸ਼ਨ ਜਿਹੜਾ 3704 ਮਾਸਟਰ ਕੈਡਰ ਦੇ ਅਸਾਮੀਆਂ ਦੇ ਰਿਲੇਟਡ ਜਾਰੀ ਕੀਤਾ ਗਿਆ। ਤਾਂ ਦੇਖਦੇ ਹਾਂ ਕੀ ਪਬਲਿਕ ਨੋਟਿਸ ਹੈ ਇਹ। ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਮਿਤੀ 28/2/2020 ਨੂੰ 3704 ਮਾਸਟਰ ਕੈਡਰ ਦੇ ਅਸਾਮੀਆਂ ਦੇ ਲਈ ਵਿਗਿਆਪਨ ਦਿੱਤਾ ਗਿਆ ਸੀ। ਇਹਨਾਂ ਅਸਾਮੀਆਂ ਸੰਬੰਧੀ ਅਪਲਾਈ ਕੀਤੇ ਬਹੁਤ ਸਾਰੇ ਉਮੀਦਵਾਰਾਂ ਵੱਲੋਂ ਕੈਟੇਗਰੀ ਗਲਤ ਭਰੇ ਜਾਣ ਕਰਕੇ ਦਰੁਸਤ ਕਰਨ ਦੀਆਂ ਪ੍ਰਤੀ ਬੇਨਤੀਆਂ ਪ੍ਰਾਪਤ ਹੋ ਰਹੀਆਂ ਹਨ। ਤਾਂ ਇਸ ਲਈ ਵਿਭਾਗ ਨੇ ਫੈਸਲਾ ਕੀਤਾ ਹੈ ਕਿ ਅਜਿਹੇ ਉਮੀਦਵਾਰਾਂ ਨੂੰ ਕੈਟੇਗਰੀ ਦਰੁਸਤ ਕਰਨ ਦਾ ਇੱਕ ਆਖਰੀ ਮੌਕਾ ਦਿੱਤਾ ਜਾਵੇਗਾ। ਤਾਂ ਇਨ ਪਬਲਿਕ ਨੋਟਿਸ ਦੇ ਥਰੂ ਦੱਸਿਆ ਗਿਆ ਕਿ 3704 ਮਾਸਟਰ ਕੈਡਰ ਦੇ ਲਈ ਜਿਹੜਾ ਬੱਚੇ ਆਪਣੀ ਕੈਟੇਗਰੀ ਜਿਹੜੀ ਹੈ ਚੇਂਜ ਕਰਨਾ ਚਾਹੁੰਦੇ ਨੇ, ਜੇ ਉਹਨਾਂ ਦੀ ਗਲਤ ਭਰੇਗੀ ਤਾਂ ਉਹ ਇੱਕ ਆਖਰੀ ਮੌਕਾ ਉਹਨਾਂ ਨੂੰ ਦਿੱਤਾ ਗਿਆ ਕਿ ਆਪਣੀ ਕੈਟੇਗਰੀ ਜਿਹੜੀ ਹੈ ਉਹ ਚੇਂਜ ਕਰ ਸਕਦੇ ਨੇ। ਇਸ ਲਈ ਵਿਭਾਗ ਵੱਲੋਂ ਪੋਰਟਲ ਖੋਲ੍ਹਦੇ ਹੋਏ ਸੰਬੰਧਿਤ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਮਿਤੀ 17/1/2021 ਤੱਕ ਯਾਨੀ ਕਿ 17 ਜਨਵਰੀ ਤੱਕ ਵਿਭਾਗ ਦੀ ਵੈਬਸਾਈਟ 'ਤੇ ਉਹ ਲੌਗਇਨ ID ਤੋਂ ਲੌਗਇਨ ਕਰਕੇ ਇਸ ਸੰਬੰਧੀ ਦਰੁਸਤੀ ਕਰ ਲੈਣ। ਤਾਂ 17 ਜਨਵਰੀ ਤੱਕ ਤੁਹਾਨੂੰ ਟਾਈਮ ਦਿੱਤਾ ਗਿਆ। ਹੁਣ ਤੋਂ ਲੈ ਕੇ 17 ਜਨਵਰੀ ਤੱਕ ਤੁਸੀਂ ਆਪਣੀ ਜਿਹੜੀ ਕੈਟੇਗਰੀ ਚੇਂਜ ਕਰਨਾ ਚਾਹੁੰਦੇ ਹੋ ਤਾਂ ਲੌਗਇਨ ID ਦੇ ਥਰੂ ਲੌਗਇਨ ਕਰਕੇ ਆਪਣੇ ਅਕਾਊਂਟ ਦੇ ਵਿੱਚ ਜਾ ਕੇ ਆਪਣੀ ਕੈਟੇਗਰੀ ਚੇਂਜ ਕਰ ਸਕਦੇ ਹੋ। ਇਸ ਉਪਰੰਤ ਕੈਟੇਗਰੀ ਦਰੁਸਤ ਕਰਨ ਲਈ ਕੋਈ ਪ੍ਰਤੀਬੇਨਤੀ ਸਵੀਕਾਰ ਨਹੀਂ ਕੀਤੀ ਜਾਵੇਗੀ। ਤਾਂ ਇਹ ਆਖਰੀ ਮੌਕਾ, ਅਗਰ ਕਿਸੇ ਨੇ ਆਪਣੀ ਕੈਟੇਗਰੀ ਚੇਂਜ ਕਰਨੀ ਹੈ ਤਾਂ ਹੁਣ ਕਰ ਸਕਦੇ ਹਾਂ। ਇਹਨਾਂ ਦੀ ਜੋ ਆਫੀਸ਼ੀਅਲ ਵੈਬਸਾਈਟ ਹੈਗੀ ਤੁਹਾਨੂੰ ਪਤਾ ਹੀ ਹੈ, educationrecruitmentboard.com, ਉੱਥੇ ਜਾ ਕੇ ਤੁਸੀਂ ਆਪਣੀ ਲੌਗਇਨ ID ਤੋਂ ਲੌਗਇਨ ਕਰਕੇ ਆਪਣੀ ਕੈਟੇਗਰੀ ਚੇਂਜ ਕਰ ਸਕਦੇ ਹੋ। ਇਹ ਸੀਗਾ ਜੀ ਨੋਟਿਸ 3704 ਮਾਸਟਰ ਕੈਡਰ ਦੀ ਅਸਾਮੀਆਂ ਦੇ ਵਿੱਚ ਆਪਣੀ ਕੈਟੇਗਰੀ ਜਿਨ੍ਹਾਂ ਨੇ ਗਲਤ ਭਰੀ ਹੈ ਉਸਨੂੰ ਦਰੁਸਤ ਕਰਨ ਸੰਬੰਧੀ, ਜਿਸ ਦੀ ਡੇਟ ਉਹਨਾਂ ਨੇ ਦਿੱਤੀ ਹੈ 17 ਜਨਵਰੀ 2021 ਤੱਕ ਤੁਸੀਂ ਜਿਹੜੀ ਆਪਣੀ ਕੈਟੇਗਰੀ ਚੇਂਜ ਕਰ ਸਕਦੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਪਲੀਜ਼ ਇਸ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੈਂਕ ਯੂ।